ਸਤਿ ਸ਼੍ਰੀ ਅਕਾਲ ਵਰਡ ਨਿਊਜ਼ ਦੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ ਪਰ ਸਭ ਤੋਂ ਪਹਿਲੇ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਨੇ ਏਸ਼ੀਆਈ ਲੋਕਾਂ ਖਿਲਾਫ ਹਮਲਿਆਂ ਨਾਲ ਨਜਿੱਠਣ ਲਈ ਅਹਿਮ ਬਿੱਲ ਕੀਤਾ ਪਾਸ। ਕਾਨੂੰਨ ਨੂੰ ਮਨਜ਼ੂਰੀ ਦੇਣ ਲਈ ਵੀਰਵਾਰ ਨੂੰ ਸੈਨੇਟ 'ਚ ਪਈਆਂ ਵੋਟਾਂ। ਸੈਨੇਟ ਨੇ ਹੇਟ ਕ੍ਰਾਈਮ ਬਿੱਲ ਕੀਤਾ ਪਾਸ। मौसमी तब्दीली बारे दुनिया के 40 आगुआं के शिखर सम्मेलन दौरान अमरीका ने किया अहम ऐलान। बाइडन वालों 2030 तक मुल्क दीयां ग्रीन हाउस गैसां की पैदावार अद्धी करन दा ऐलान। भारत जो मिल रहे भरपूर समर्थन की भी की शलाघा। कोविड-19 वायरस को लैके वाशिंगटन यूनिवर्सिटी की रिसर्च विच सनसनीखेज खुलासा। भारत विच मौत इन्फैक्शन की वर्तमान दर का किया मूल्यांकन। देश विच 15 मई तक होर खतरनाक होणगे हालात। 6वीं वर्ल्ड पंजाबी कॉन्फ्रेंस कैनेडा ਲਈ ਭਾਰੀ ਉਤਸ਼ਾਹ। ਮਿਤੀ 25, 26 ਅਤੇ 27 ਜੂਨ ਨੂੰ ਮਨਾਈ ਜਾਏਗੀ ਕਾਨਫਰੰਸ। ਚੇਅਰਮੈਨ ਸਰਦਾਰ ਅਜੈਬ ਸਿੰਘ ਚੱਠਾ ਵੱਲੋਂ ਕਾਨਫਰੰਸ ਦੀ ਚੜ੍ਹਦੀਕਲਾ ਦੀਆਂ ਤਿਆਰੀਆਂ। ਤਬੜਨੇ ਦੇ ਖਾਸ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਅਮਰੀਕੀ ਸੈਨੇਟ ਨੇ ਏਸ਼ੀਅਨ ਲੋਕਾਂ ਵਿਰੁੱਧ ਨਫ਼ਰਤੀ ਸੰਬੰਧੀ ਅਪਰਾਧ ਕਾਨੂੰਨ ਨੂੰ ਮਨਜ਼ੂਰੀ ਦੇਣ ਲਈ ਵੀਰਵਾਰ ਨੂੰ 94-1 ਦੇ ਫਰਕ ਨਾਲ ਵੋਟਾਂ ਪਾਈਆਂ, ਜਿਸ ਦਾ ਉਦੇਸ਼ ਇਨ੍ਹਾਂ ਅਪਰਾਧਾਂ ਵਿੱਚ ਹੋਏ ਵਾਧੇ ਨੂੰ ਹੱਲ ਕਰਨ ਲਈ ਸਰਕਾਰ ਦੀਆਂ ਕੋਸ਼ਿਸ਼ਾਂ ਦਾ ਵਿਸਥਾਰ ਕਰਨਾ ਹੈ। ਬਿੱਲ ਜਸਟਿਸ ਵਿਭਾਗ ਇਸ ਲਈ ਇੱਕ ਅਜਿਹੇ ਵਿਅਕਤੀ ਦੀ ਪਛਾਣ ਕਰੇਗਾ ਜੋ ਨਫ਼ਰਤ ਦੇ ਅਪਰਾਧ ਦੀਆਂ ਘਟਨਾਵਾਂ ਦੀ ਜਲਦੀ ਸਮੀਖਿਆ ਕਰੇਗਾ ਅਤੇ ਨਫ਼ਰਤ ਦੇ ਜ਼ੁਰਮਾਂ ਦੀ ਰਿਪੋਰਟ ਕਰਨ ਨੂੰ ਆਸਾਨ ਬਣਾਉਣ ਲਈ ਰਾਜ ਅਤੇ ਸਥਾਨਕ ਸੰਸਥਾਵਾਂ ਨੂੰ ਵਧੇਰੇ ਮਾਰਗਦਰਸ਼ਨ ਪ੍ਰਦਾਨ ਕਰੇਗਾ। ਇਹ ਕਾਨੂੰਨ ਪੀੜਿਤ ਲੋਕਾਂ ਪ੍ਰਤੀ ਜਾਗਰੂਕਤਾ ਅਤੇ ਪਹੁੰਚ ਵਧਾਉਣ ਲਈ ਜਨਤਕ ਸਿੱਖਿਆ ਮੁਹਿੰਮਾਂ ਦਾ ਵੀ ਵਿਸਥਾਰ ਕਰੇਗਾ। ਹਵਾਈ ਦੀ ਡੈਮੋਕ੍ਰੈਟਿਕ ਸੈਨੇਟਰ ਮਾਜ਼ੀ ਹੀਰੋਨੋ ਅਤੇ ਨਿਊਯਾਰਕ ਦੀ ਕਾਂਗਰਸ ਵੂਮਨ ਗ੍ਰੇਸ ਮੈਂਗ ਦੁਆਰਾ ਪੇਸ਼ ਕੀਤਾ ਗਿਆ ਇਹ ਕਾਨੂੰਨ ਪਿਛਲੇ ਸਾਲ ਏਸ਼ੀਆਈ ਵਿਰੋਧੀ ਅਪਰਾਧਾਂ ਵਿੱਚ ਵਾਧੇ ਦੇ ਵਿਚਕਾਰ ਲਿਆ ਗਿਆ। ਸੈਨੇਟ ਦੀ ਵੋਟ ਐਟਲਾਂਟਾ ਖੇਤਰ ਵਿੱਚ ਏਸ਼ੀਆਈ ਮੂਲ ਦੀਆਂ 6 ਔਰਤਾਂ ਸਣੇ 8 ਲੋਕਾਂ ਦੀ ਹੱਤਿਆ ਦੇ ਬਾਅਦ ਇੱਕ ਮਹੀਨੇ ਬਾਅਦ ਹੋਈ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਜੂਨ ਵਿੱਚ ਆਪਣੀ ਪਹਿਲੀ ਵਿਦੇਸ਼ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਉਹ ਪ੍ਰਮੁੱਖ ਅਮਰੀਕੀ ਸਹਿਯੋਗੀਆਂ ਨਾਲ ਗੱਲਬਾਤ ਕਰਨਗੇ। ਬਾਈਡਨ 11 ਤੋਂ 13 ਜੂਨ ਦਰਮਿਆਨ ਇੰਗਲੈਂਡ ਦੇ ਕਾਰਨਵਾਲ ਵਿੱਚ ਆਯੋਜਿਤ ਸਮੂਹ G7 ਸਿਖਰ ਸੰਮੇਲਨ ਦੀ ਮੀਟਿੰਗ ਵਿੱਚ ਹਿੱਸਾ ਲੈਣਗੇ। ਉਸ ਤੋਂ ਬਾਅਦ ਉਹ ਬ੍ਰਿਸਬੇਨ ਜਾਣਗੇ, ਜਿੱਥੇ ਉਹ ਯੂਰਪੀਅਨ ਯੂਨੀਅਨ ਦੀ ਅਗਵਾਈ ਨਾਲ ਮੀਟਿੰਗ ਕਰਨਗੇ ਅਤੇ 14 ਜੂਨ ਨੂੰ ਉੱਤਰੀ ਐਟਲਾਂਟਿਕ ਸੰਧੀ ਸੰਗਠਨ ਦੇ ਨੇਤਾਵਾਂ ਦੇ ਸਿਖਰ ਸੰਮੇਲਨ ਵਿੱਚ ਵੀ ਹਿੱਸਾ ਲੈਣਗੇ। ਅਮਰੀਕਾ ਦੇ ਸਭ ਤੋਂ ਕਰੀਬੀ ਸਹਿਯੋਗੀਆਂ ਨਾਲ ਮੀਟਿੰਗਾਂ ਦਰਮਿਆਨ ਬਾਈਡਨ ਨੇ ਆਉਣ ਵਾਲੇ ਮਹੀਨਿਆਂ ਵਿੱਚ ਤੀਸਰੇ ਦੇਸ਼ ਵਿੱਚ ਆਯੋਜਿਤ ਇੱਕ ਸਿਖਰ ਸੰਮੇਲਨ ਲਈ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਸੱਦਾ ਦਿੱਤਾ ਹੈ। ਬਾਈਡਨ ਦੀ ਪਹਿਲੀ ਵਿਦੇਸ਼ ਯਾਤਰਾ ਦਾ ਅਰਥ ਅਮਰੀਕੀ ਸਹਿਯੋਗੀਆਂ ਪ੍ਰਤੀ ਟਰੰਪ ਦੇ ਰਵੱਈਏ ਨੂੰ ਪਲਟਣਾ ਹੈ। ਮੌਸਮੀ ਤਬਦੀਲੀ ਦੇ ਮੁੱਦੇ ਉੱਤੇ ਕੰਮ ਕਰਨ ਦੀ ਆਪਣੀ ਵਚਨਬੱਧਤਾ ਨੂੰ ਅਮਲੀ ਰੂਪ ਦਿੰਦਿਆਂ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ 2030 ਤੱਕ ਮੁਲਕ ਦੀਆਂ ਗ੍ਰੀਨ ਹਾਊਸ ਗੈਸਾਂ ਦੀ ਪੈਦਾਵਾਰ ਅੱਧੀ ਕਰਨ ਦਾ ਐਲਾਨ ਕੀਤਾ ਹੈ। ਰਾਸ਼ਟਰਪਤੀ ਨੇ ਮੌਸਮੀ ਤਬਦੀਲੀ ਬਾਰੇ ਦੁਨੀਆ ਦੇ 40 ਆਗੂਆਂ ਦੇ ਸਿਖਰ ਸੰਮੇਲਨ ਦੌਰਾਨ ਅਮਰੀਕਾ ਵੱਲੋਂ ਇਹ ਐਲਾਨ ਕੀਤਾ ਹੈ। ਇਸ ਸਿਖਰ ਸੰਮੇਲਨ ਦਾ ਮੁੱਖ ਉਦੇਸ਼ ਰਾਸ਼ਟਰਪਤੀ ਟਰੰਪ ਵੱਲੋਂ ਦੇਸ਼ ਨੂੰ ਪੈਰਿਸ ਸਮਝੌਤੇ ਤੋਂ ਬਾਹਰ ਕੱਢਣ ਤੋਂ ਬਾਅਦ ਇਸ ਖੇਤਰ ਵਿੱਚ ਅਮਰੀਕਾ ਨੂੰ ਗਲੋਬਲ ਲੀਡਰਸ਼ਿਪ ਵਿੱਚ ਲੈ ਕੇ ਆਉਣਾ ਹੈ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਵੀ ਸਾਲ 2030 ਤੱਕ ਗ੍ਰੀਨ ਹਾਊਸ ਗੈਸ ਐਮਿਸ਼ਨ ਸਾਲ 2005 ਦੇ ਪੱਧਰ ਤੋਂ 40 ਤੋਂ 45% ਹੇਠਾਂ ਲੈ ਜਾਣ ਦਾ ਟੀਚਾ ਰੱਖਿਆ ਹੈ। ਰਾਸ਼ਟਰਪਤੀ ਜੋ ਬਾਈਡਨ ਦੇ ਪ੍ਰਸ਼ਾਸਨ ਨੇ 2030 ਤੱਕ ਜਲਵਾਯੂ ਪਰਿਵਰਤਨ ਤੇ ਕੰਮ ਕਰਨ ਤੇ ਪ੍ਰਦੂਸ਼ਣ ਮੁਕਤ ਊਰਜਾ ਸੰਬੰਧੀ ਵਿੰਡੇਕਾਰਸ ਨੂੰ ਪਾਉਣ ਲਈ ਅਮਰੀਕਾ ਨਾਲ ਸਾਂਝੇਦਾਰੀ ਵਿੱਚ 450 ਗੀਗਾਵਾਟ ਨਵੀਨੀਕਰਨ ਊਰਜਾ ਲਗਾਉਣ ਸੰਬੰਧੀ ਹੋਰ ਕਾਰਜ ਕਰਨ ਲਈ ਭਾਰਤ ਦੀ ਸ਼ਲਾਘਾ ਕੀਤੀ ਹੈ। ਉਧਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇਹ ਵਾਅਦਾ ਕੀਤਾ ਗਿਆ ਕਿ ਕੈਨੇਡਾ ਅਗਲੇ ਦਹਾਕੇ ਦੇ ਅੰਦਰ ਗ੍ਰੀਨ ਹਾਊਸ ਗੈਸਾਂ ਦੇ ਰਿਸਾਅ ਨੂੰ 40 ਤੋਂ 45% ਘੱਟ ਕਰੇਗਾ। ਇਹ ਟੀਚਾ ਕੈਨੇਡਾ ਦੇ ਨੇੜੇ ਭਾਈਵਾਲ ਤੋਂ ਬਹੁਤ ਘੱਟ ਤਾਂਗਪਨ ਹੈ। ਸਰਕਾਰ ਦਾ ਕਹਿਣਾ ਹੈ ਕਿ ਉਹ ਆਪਣੇ ਟੀਚੇ 2030 ਤੱਕ ਮੌਜੂਦਾ ਮਾਪਦੰਡਾਂ ਤੋਂ ਪ੍ਰਾਪਤ ਕਰ ਲੈਣਗੇ ਤੇ ਪੈਰਿਸ ਸਮਝੌਤੇ ਤਹਿਤ ਕੈਨੇਡਾ ਵੱਲੋਂ ਜਿਹੜਾ 30% ਦਾ ਟੀਚਾ ਪੂਰਾ ਕਰਨ ਦੀ ਕੈਨੇਡਾ ਵੱਲੋਂ ਜਿਹੜੀ ਸਹਿਮਤੀ ਦਿੱਤੀ ਗਈ ਸੀ ਉਸ ਨੂੰ ਵੀ ਪੂਰਾ ਕੀਤਾ ਜਾਏਗਾ। ਟਰੂਡੋ ਨੇ ਐਲਾਨ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੀ ਅਗਵਾਈ ਵਿੱਚ ਵਿਸ਼ਵ ਆਗੂਆਂ ਦੀ ਹੋਈ ਵਰਚੁਅਲ ਕਲਾਈਮੇਟ ਸਿਖਰ ਵਾਰਤਾ ਦੌਰਾਨ ਕੀਤਾ। ਇਸ ਦੌਰਾਨ ਬਾਈਡਨ ਨੇ 2030 ਤੱਕ ਆਪਣੇ ਦੇਸ਼ ਵਿੱਚ ਗ੍ਰੀਨ ਹਾਊਸ ਗੈਸਾਂ ਦੇ ਰਿਸਾਅ ਨੂੰ 50 ਤੋਂ 52% ਤੱਕ ਘਟਾਉਣ ਦਾ ਤਹੱਈਆ ਪ੍ਰਗਟਾਇਆ। ਆਪਣੇ ਸੰਬੋਧਨ ਵਿੱਚ ਪ੍ਰਧਾਨ ਮੰਤਰੀ ਨੇ ਆਖਿਆ ਕਿ ਇਸ ਸਮੇਂ ਉਹਨਾਂ ਦੀ ਮੁੱਖ ਤਰਜੀਹ ਨੋਵਲ ਕੋਰੋਨਾ ਵਾਇਰਸ ਨਾਲ ਲੜਨਾ ਹੀ ਹੈ, ਪਰ ਸਾਇੰਸ ਦਾ ਕਹਿਣਾ ਹੈ ਕਿ ਕਲਾਈਮੇਟ ਚੇਂਜ ਮਨੁੱਖੀ ਹੋਂਦ ਲਈ ਖਤਰਾ ਹੈ। ਇਸ ਸਿਖਰ ਵਾਰਤਾ ਵਿੱਚ ਚੀਨ, ਭਾਰਤ, ਯੂਨਾਈਟਿਡ ਕਿੰਗਡਮ ਤੇ ਜਾਪਾਨ ਦੇ ਆਗੂਆਂ ਨੇ ਵੀ ਹਿੱਸਾ ਲਿਆ। ਟਰੂਡੋ ਨੇ ਫ੍ਰਾਂਸ ਵਿੱਚ ਆਖਿਆ ਕਿ ਸਾਹਸੀ ਕਲਾਈਮੇਟ ਨੀਤੀਆਂ ਕਾਰਨ ਹੀ ਸਾਹਸੀ ਨਤੀਜੇ ਮਿਲਦੇ ਨੇ। ਫਰਾਂਸ ਦੇ ਇੱਕ ਪੁਲਿਸ ਮੁਲਾਜ਼ਮ ਤੇ ਉਹਨਾਂ ਦੇ ਥਾਣੇ ਵਿੱਚ ਇੱਕ ਵਿਅਕਤੀ ਨੇ ਚਾਕੂ ਨਾਲ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਹਮਲਾਵਰ ਨੂੰ ਘੇਰ ਲਿਆ ਤੇ ਉਸ ਨੂੰ ਗੋਲੀ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਘਟਨਾ ਮਸ਼ਹੂਰ ਇਤਿਹਾਸਿਕ ਰਾਮਬੋਲੇਟ ਸ਼ਹਿਰ ਨੇੜੇ ਸ਼ੁੱਕਰਵਾਰ ਨੂੰ ਵਾਪਰੀ ਹੈ। ਇਹ ਹਮਲਾ ਰਾਮਬੋਲੇਟ ਸ਼ਹਿਰ ਦੇ ਇੱਕ ਸ਼ਾਂਤ ਰਿਹਾਇਸ਼ੀ ਖੇਤਰ ਵਿੱਚ ਮੌਜੂਦ ਪੁਲਿਸ ਸਟੇਸ਼ਨ ਦੇ ਠੀਕ ਅੰਦਰ ਪੈਰਿਸ ਦੇ ਸਾਊਥ ਵੈਸਟ ਇਲਾਕੇ ਵਿੱਚ ਹੋਇਆ।
ਹਮਲਾਵਰ ਦੀ ਪਛਾਣ ਅਤੇ ਹਮਲੇ ਦਾ ਮਕਸਦ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਅਧਿਕਾਰੀ ਇਸ ਗੱਲ ਦੀ ਜਾਂਚ ਕਰ ਰਹੇ ਨੇ ਕਿ ਇਸ ਘਟਨਾ ਦੇ ਪਿੱਛੇ ਕੋਈ ਅੱਤਵਾਦੀ ਲਿੰਕ ਤਾਂ ਨਹੀਂ। ਤੇ ਗੱਲ ਕਰੀਏ ਕਰੋਨਾ ਵਾਇਰਸ ਦੇ ਵੱਧ ਪ੍ਰਸਾਰ ਦੀ, ਤਾਂ ਭਾਰਤ ਵਿੱਚ ਕਰੋਨਾ ਵਾਇਰਸ ਇਨਫੈਕਸ਼ਨ ਦੀ ਦੂਜੀ ਲਹਿਰ ਮੱਧ ਮਈ ਤੱਕ ਸਭ ਤੋਂ ਉਚਾਈ ਤੇ ਪਹੁੰਚ ਸਕਦੀ ਹੈ। ਅਮਰੀਕੀ ਰਿਸਰਚ ਵਿੱਚ ਕੋਵਿਡ-19 ਮੌਤ ਦਾ ਰੋਜ਼ਾਨਾ ਅੰਕੜਾ 5600 ਰਹਿਣ ਦਾ ਅੰਦਾਜ਼ਾ ਲਗਾਇਆ ਗਿਆ ਹੈ। ਇਸ ਦਾ ਮਤਲਬ ਹੋਵੇਗਾ ਕਿ 3 ਲੱਖ ਦੇ ਕਰੀਬ ਲੋਕ ਆਪਣੀ ਜਾਨ ਅਪ੍ਰੈਲ ਤੇ ਅਗਸਤ ਦੇ ਵਿੱਚ ਦੇਸ਼ ਵਿੱਚ ਕੋਵਿਡ-19 ਕਾਰਨ ਗਵਾ ਦੇਣਗੇ। ਰਿਸਰਚ ਵਾਸ਼ਿੰਗਟਨ ਯੂਨੀਵਰਸਿਟੀ ਦੇ ਇੰਸਟੀਚਿਊਟ ਫਾਰ ਹੈਲਥ ਮੈਟ੍ਰਿਕਸ ਐਂਡ ਇਵੈਲੂਏਸ਼ਨ ਵੱਲੋਂ ਕੀਤਾ ਗਿਆ ਹੈ। ਕੋਵਿਡ-19 ਨਾਲ ਮੌਤਾਂ ਦਾ ਅੰਕੜਾ ਮੱਧ ਮਈ ਤੋਂ ਸਿਖਰ ਤੇ ਇਸ ਸਾਲ 15 ਅਪ੍ਰੈਲ ਤੋਂ ਪ੍ਰਕਾਸ਼ਿਤ ਰਿਸਰਚ ਵਿੱਚ ਮਹਾਮਾਰੀ ਦੀ ਦੂਜੀ ਲਹਿਰ ਤੇ ਕਾਬੂ ਪਾਉਣ ਲਈ ਭਾਰਤ ਦੇ ਰਾਸ਼ਟਰਵਿਆਪੀ ਟੀਕਾਕਰਨ ਅਭਿਆਨ ਤੇ ਉਮੀਦ ਜਾਗੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਭਾਰਤ ਵਿੱਚ ਕਰੋਨਾ ਵਾਇਰਸ ਮਹਾਮਾਰੀ ਦੀ ਸਥਿਤੀ ਆਉਣ ਵਾਲੇ ਹਫ਼ਤਿਆਂ ਵਿੱਚ ਹੋਰ ਵੀ ਬਦਤਰ ਹੋਣ ਜਾ ਰਹੀ ਹੈ। 12 ਅਪ੍ਰੈਲ ਤੋਂ 1 ਅਗਸਤ ਤੱਕ ਵਾਧੂ 3,29,000 ਮੌਤਾਂ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਵਾਸ਼ਿੰਗਟਨ ਯੂਨੀਵਰਸਿਟੀ ਦੀ ਰਿਸਰਚ ਦੇ ਮੁਤਾਬਿਕ ਸਤੰਬਰ 2020 ਦੇ ਮੱਧ ਫਰਵਰੀ 2021 ਤੱਕ ਭਾਰਤ ਵਿੱਚ ਕੋਵਿਡ-19 ਦੇ ਰੋਜ਼ਾਨਾ ਮਾਮਲਿਆਂ ਦੀ ਸੰਖਿਆ ਵਿੱਚ ਗਿਰਾਵਟ ਦਾ ਟ੍ਰੈਂਡ ਸੀ। ਪਰ ਦੇਸ਼ ਵਿੱਚ ਇਸ ਪ੍ਰਵਿਰਤੀ ਦਾ ਉਲਟਾ ਅਸਰ ਉਸ ਸਮੇਂ ਦੇਖਿਆ ਗਿਆ ਜਦੋਂ ਅਪ੍ਰੈਲ ਵਿੱਚ ਕਰੋਨਾ ਵਾਇਰਸ ਦੇ ਪੁਸ਼ਟੀ ਨਵੇਂ ਮਾਮਲਿਆਂ ਵਿੱਚ ਅਪ੍ਰਤੱਖ ਵਾਧਾ ਹੋਇਆ। ਕਰੋਨਾ ਵਾਇਰਸ ਦੇ ਰੋਜ਼ਾਨਾ ਮਾਮਲੇ ਪਿਛਲੇ ਸਾਲ ਦੇ ਸਤੰਬਰ ਵਿੱਚ ਸਿਖਰ ਤੇ ਹੋਣ ਦੀ ਤੁਲਨਾ ਵਿੱਚ ਦੁੱਗਣੇ ਵੱਧ ਗਏ। ਗੱਲ ਕਰੀਏ ਬ੍ਰਿਟੇਨ ਦੀ, ਤਾਂ ਬ੍ਰਿਟੇਨ ਵਿੱਚ ਕਰੋਨਾ ਵਾਇਰਸ ਦੇ ਭਾਰਤੀ ਸਟ੍ਰੇਨ ਨਾਲ ਜੁੜੇ 55 ਹੋਰ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਭਾਰਤ ਆਉਣ ਵਾਲੇ ਯਾਤਰੀਆਂ ਲਈ ਸ਼ੁੱਕਰਵਾਰ ਤੋਂ ਰੈੱਡ ਲਿਸਟ ਕੋਵਿਡ-19 ਯਾਤਰਾ ਪਾਬੰਦੀਆਂ ਸ਼ੁਰੂ ਹੋ ਗਈਆਂ ਨੇ। ਇਨ੍ਹਾਂ ਪਾਬੰਦੀਆਂ ਦੇ ਤਹਿਤ ਭਾਰਤ ਤੋਂ ਲੋਕਾਂ ਦੇ ਬ੍ਰਿਟੇਨ ਆਉਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਨਵੀਂ ਦਿੱਲੀ ਤੋਂ ਆਪਣੇ ਦੇਸ਼ ਪਰਤ ਰਹੇ ਬ੍ਰਿਟਿਸ਼ ਅਤੇ ਆਇਰਿਸ਼ ਨਾਗਰਿਕਾਂ ਲਈ ਹੋਟਲ ਵਿੱਚ 10 ਦਿਨਾਂ ਤੱਕ ਇਕਾਂਤਵਾਸ ਵਿੱਚ ਰਹਿਣਾ ਜ਼ਰੂਰੀ ਹੋਏਗਾ। ਪਾਬੰਦੀਆਂ ਉਦੋਂ ਸ਼ੁਰੂ ਹੋਈਆਂ ਜਦੋਂ ਬ੍ਰਿਟੇਨ ਦੇ ਸਿਹਤ ਵਿਭਾਗ ਦੀ ਇਕਾਈ ਪਬਲਿਕ ਹੈਲਥ ਇੰਗਲੈਂਡ ਨੇ ਦੇਸ਼ ਵਿੱਚ ਵਾਇਰਸ ਦੇ ਤਥਾਕਥਿਤ ਦੋਹਰੇ ਪਰਿਵਰਤਨ ਵਾਲੀ ਭਾਰਤੀ ਸਟ੍ਰੇਨ B1.617 ਨਾਲ ਜੁੜੇ ਇਨਫੈਕਸ਼ਨ ਦੇ 55 ਹੋਰ ਮਾਮਲੇ ਪਾਏ ਜਾਣ ਦੀ ਪੁਸ਼ਟੀ ਕੀਤੀ। ਇਸ ਦੇ ਨਾਲ ਹੀ ਵਾਇਰਸ ਦੇ ਸਟ੍ਰੇਨ ਨਾਲ ਜੁੜੇ ਮਾਮਲਿਆਂ ਦੀ ਕੁੱਲ ਸੰਖਿਆ ਬ੍ਰਿਟੇਨ ਵਿੱਚ 132 ਹੋ ਗਈ ਹੈ। ਤੇ ਗੱਲ ਕਰੀਏ ਕੈਨੇਡਾ ਦੀ, ਤਾਂ ਕੈਨੇਡਾ ਦੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਓਨਟਾਰੀਓ ਅੰਦਰ ਕੋਵਿਡ-19 ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਓਨਟਾਰੀਓ ਅੰਦਰ ਕੋਵਿਡ-19 ਕਾਰਨ ਸਥਿਤੀ ਇਸ ਕਦਰ ਵਿਸਫੋਟਕ ਹੋ ਚੁੱਕੀ ਹੈ ਕਿ ਇੱਕ ਦਿਨ ਦੇ ਅੰਦਰ 15,000 ਕਰੋਨਾ ਦੇ ਕੇਸ ਰਿਪੋਰਟ ਕੀਤੇ ਜਾ ਰਹੇ ਨੇ। ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਇਸ ਨਾਜ਼ੁਕ ਸਮੇਂ ਵਿੱਚ ਪੇਡ ਸਿਕ ਲੀਵ ਤੇ ਕੰਮ ਕਰ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕੋਵਿਡ-19 ਮਾਪਦੰਡਾਂ ਲਈ ਓਨਟਾਰੀਓ ਵਾਸੀਆਂ ਤੋਂ ਮਾਫੀ ਵੀ ਮੰਗੀ ਹੈ। Last Friday, in response to extremely troubling modeling that told us we could see well over 15,000 cases a day, we moved fast to put in measures in place to reduce mobility. But we moved too fast. And I know that some of those measures, especially around enforcement, they went too far. Simply put, we got it wrong. We made a mistake. These decisions, they left a lot of people very concerned. In fact, they left a lot of people angry and upset. I know we got it wrong. I know we made a mistake. And for that, I'm sorry and I sincerely apologize. ਓਨਟਾਰੀਓ ਦੇ ਚੀਫ ਮੈਡੀਕਲ ਅਧਿਕਾਰੀ ਡਾਕਟਰ ਡੇਵਿਡ ਵਿਲੀਅਮ ਨੇ ਓਨਟਾਰੀਓ ਅੰਦਰ ਕੋਵਿਡ-19 ਆਊਟਬ੍ਰੇਕਸ ਦੀ ਹਫ਼ਤਾਵਾਰੀ ਅਪਡੇਟ ਪ੍ਰਦਾਨ ਕੀਤੀ ਹੈ। ਉਹਨਾਂ ਕਿਹਾ ਕਿ ਸੋਮਵਾਰ ਨੂੰ ਓਨਟਾਰੀਓ ਅੰਦਰ 11,363 ਕੇਸ ਰਿਪੋਰਟ ਕੀਤੇ ਗਏ ਨੇ। ਮੰਗਲਵਾਰ ਨੂੰ 3,000 ਤੋਂ ਜ਼ਿਆਦਾ ਅਤੇ ਬੀਤੇ ਦਿਨੀ 3,682 ਕੇਸ ਰਿਪੋਰਟ ਕੀਤੇ ਗਏ। ਡਾਕਟਰ ਡੇਵਿਡ ਦਾ ਕਹਿਣਾ ਹੈ ਕਿ ਪਿਛਲੇ ਹਫ਼ਤੇ ਨਾਲੋਂ ਇਸ ਹਫ਼ਤੇ ਕਰੋਨਾ ਕੇਸਾਂ ਵਿੱਚ ਹਲਕੀ ਗਿਰਾਵਟ ਦਰਜ ਕੀਤੀ ਗਈ ਹੈ। And where we're at and where we might be seen as the weekend comes ahead of us. And since last update on Monday, Ontario's reported a total of 11,363 cases of COVID-19. That means we had 3,469 cases on Tuesday, 4,212 cases Wednesday, and today 3,682 cases. That means our current 7-day average for the COVID-19 cases is 4,176. The interesting thing is that's a decrease from last week's, which was 4,208, so just under a 1% decrease. The provincial cases have increased by 26.4% this past week. That's April 10th to 16th, to 204 per 100,000 people.
ਕੋਰੋਨਾ ਮਹਾਮਾਰੀ ਦੀ ਸਥਿਤੀ ਨੂੰ ਵੇਖਦੇ ਹੋਏ ਕੈਨੇਡਾ ਦੇ ਟਰਾਂਸਪੋਰਟ ਮੰਤਰੀ ਉਮਰ ਅਲ ਗਬਰਾ ਨੇ ਐਲਾਨ ਕੀਤਾ ਹੈ ਕਿ ਕੈਨੇਡਾ ਵਿੱਚ 30 ਦਿਨਾਂ ਲਈ ਭਾਰਤ ਅਤੇ ਪਾਕਿਸਤਾਨ ਤੋਂ ਆਉਣ ਵਾਲੀਆਂ ਵਪਾਰਕ ਅਤੇ ਯਾਤਰੀ ਉਡਾਣਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਅੰਤਰਰਾਸ਼ਟਰੀ ਯਾਤਰੀਆਂ ਲਈ ਕੈਨੇਡਾ ਅੰਦਰ 14 ਦਿਨਾਂ ਦਾ ਕੁਆਰੰਟਾਈਨ ਜ਼ਰੂਰੀ ਹੋਏਗਾ। The COVID-19 pandemic can change rapidly. New variants can spread even faster than before, and our health system is feeling more pressure than ever before. We've been saying for over a year, now is not the time to travel. Ce n'est pas le temps de voyager. Border restrictions can change at any time, and you can be stuck in another country. Our government continues to take unprecedented action to protect the health and safety of all Canadians by introducing measures to prevent COVID-19 and new variants of the virus from being introduced and spread in Canada. Canada currently has some of the strongest border restrictions in the world, with a strict 14-day quarantine, government-approved accommodation, a ban on foreign nationals except in narrow circumstances, and pre-border test and testing after arrival. Today, due to the continued spread of variants of concern, I am announcing new rules for some international travel. ਭਾਰਤ ਅਤੇ ਪਾਕਿਸਤਾਨ ਤੋਂ ਆਉਣ ਵਾਲੀਆਂ ਉਡਾਣਾਂ ਤੇ 30 ਦਿਨ ਲਈ ਪਾਬੰਦੀਆਂ ਲਗਾਉਣ ਸੰਬੰਧੀ ਸਿਹਤ ਮੰਤਰੀ ਪੈਟੀ ਹਾਸਦੂ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਵੱਖ-ਵੱਖ ਮੁਲਕਾਂ ਤੋਂ ਆਉਣ ਵਾਲੇ ਯਾਤਰੀਆਂ ਲਈ ਟੈਸਟ ਲਾਜ਼ਮੀ ਸੀ ਅਤੇ 14 ਦਿਨਾਂ ਲਈ ਕੁਆਰੰਟਾਈਨ ਵੀ ਕਰਨਾ ਪੈਂਦਾ ਸੀ ਅਤੇ ਇਸ ਦੌਰਾਨ ਸਾਹਮਣੇ ਆਇਆ ਕਿ 1.8% ਲੋਕ ਪੋਜ਼ਿਟਿਵ ਪਾਏ ਗਏ। ਇਹਨਾਂ ਵਿੱਚੋਂ ਕਰੀਬ 50% ਆਬਾਦੀ ਭਾਰਤ ਅਤੇ ਪਾਕਿਸਤਾਨ ਤੋਂ ਆਉਣ ਵਾਲੇ ਯਾਤਰੀਆਂ ਦੀ ਸੀ। ਇਸੇ ਕਾਰਨ ਸਰਕਾਰ ਨੇ ਉਡਾਣਾਂ ਰੋਕਣ ਦਾ ਫੈਸਲਾ ਲਿਆ ਹੈ। COVID-19 continues to rage around the world, and Canada has implemented some of the strongest measures in the world to protect against COVID-19. Though through many layers of testing and mandatory quarantine, travelers are supported to protect their families and their communities from the risk of importation of infection. And I think it does bear repeating. Now is not the time to travel. Now is not the time to put yourself at risk or risk getting stuck in any country, as border measures can change rapidly, not just on the Canadian side, but certainly internationally. Now, for our stringent border measures, we test, screen, quarantine all incoming travelers. And this allows us to monitor data from travelers that gives us understandings of rates of infection related to travel. It also allows us to sequence all positive cases, and that gives our scientists the ability to monitor and study any variants of concern and interest. And this close monitoring has also allowed us to track the percent positivity of all travelers and break down data of traveler positivity based on country of origin. ओंटारियो विधान सभा विच विरोधी धिर दे लीडर एंटी हाथवत ने दोष लगाया कि प्रीमियर डगफोर्ड ਵੱਲੋਂ हमेशा ही साइंस टेबल ਨੂੰ ਅੱਖੋਂ ਪਰੋਖੇ ਕਰਕੇ सियासी फैसले ले गए। उन्होंने कहा कि ओंटारियो वासी कदों आस रखन कि सरकार सही फैसले लेगी, पेड सिक लीव लागू करेगी ताजो जरूरी बिजनेस अदारे सुरक्षित रह सकन। सरकार ने दावा किया कि सरकार ने हैल्थ केयर सैक्टर विच वड्डे सुधार किए ने, जिसदा समर्था वधी है। उन्होंने दावा किया कि सरकार प्रोविंस के लोगों लई वड्डे कदम होर भी चुकेगी। Last week, the government made an announcement that was so devastating, it literally led to physicians sobbing when they heard it. Doug Ford, of course, as we all now know, made decisions not based on public health. He made decisions not based on public health at all, but rather based on politics and polling. You know, his decisions based on these kinds of factors have really caused a ravaging of communities, a ravaging of families to COVID-19 in this province. So today he had a chance. Today he had a chance to do the right thing and actually implement the recommendations of the science table. Members, please take your seats. Government House Leader. Thank you very much, Mr. Speaker. Of course, that is exactly what we've been doing since the start of this pandemic, Mr. Speaker. As I mentioned the other day, Speaker, when we took office, we had a provincial lab system that could handle 5,000 tests a day. That is up to 75,000 tests because of the hard work of this government, Mr. Speaker. We had a long-term care system that was in peril. Mr. Speaker, we've made significant investments to increase that. We had a system that has the lowest, one of the lowest ICU capacities per capita in North America, Mr. Speaker. We moved very quickly to upgrade that capacity and to put resources in place for health and human resources to cover those ICUs. We added critical care access to the system, Mr. Speaker.
ਬਰੈਂਪਟਨ ਸੈਂਟਰ ਤੋਂ ਐਮਪੀਪੀ ਸਾਰਾ ਸਿੰਘ ਨੇ ਆਖਿਆ ਕਿ ਬੀਤੇ ਦਿਨੀ ਡਾਕਟਰ ਲਾਰੈਂਸ ਲੋ ਨੇ ਜਾਣਕਾਰੀ ਦਿੱਤੀ ਹੈ ਕਿ ਬਰੈਂਪਟਨ ਵਿੱਚ ਪੋਜ਼ਿਟਿਵ ਦਰ 22.4% ਹੈ ਅਤੇ ਇਸ ਦਾ ਕਾਰਨ ਕਮਿਊਨਿਟੀ ਮੈਂਬਰਾਂ ਦਾ ਇੱਕ ਦੂਜੇ ਨਾਲ ਮਿਲਣਾ ਹੈ। ਸਾਰਾ ਸਿੰਘ ਨੇ ਦੋਸ਼ ਲਗਾਇਆ ਕਿ ਸਰਕਾਰ ਬਰੈਂਪਟਨ ਨੂੰ ਵੈਕਸੀਨ ਅਤੇ ਪੇਡ ਸਿਕ ਲੀਵ ਮੁਹੱਈਆ ਕਰਾਉਣ ਵਿੱਚ ਫੇਲ ਸਾਬਿਤ ਹੋਈ ਹੈ। ਉਨ੍ਹਾਂ ਆਖਿਆ ਕਿ ਸਰਕਾਰ ਬਰੈਂਪਟਨ ਦੀ ਸਾਰ ਆਖਰਕਾਰ ਕਦੋਂ ਲਏਗੀ। ਸਿਹਤ ਮੰਤਰੀ ਕ੍ਰਿਸਟੀਨ ਨੀਲੇਟ ਨੇ ਦਾਅਵਾ ਕੀਤਾ ਹੈ ਕਿ ਸਾਰੇ ਰੀਜਨਸ ਨੂੰ ਆਬਾਦੀ ਦੇ ਹਿਸਾਬ ਨਾਲ ਵੈਕਸੀਨ ਮੁਹੱਈਆ ਕਰਵਾਈ ਗਈ ਹੈ ਅਤੇ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਹੁਣ ਜਦੋਂ ਵੀ ਵੈਕਸੀਨ ਦੀ ਸਪਲਾਈ ਆਏਗੀ 25% ਹੌਟਸਪੌਟਸ ਵਿੱਚ ਮੁਹੱਈਆ ਕਰਵਾਈ ਜਾਏਗੀ। Yesterday, Peel's chief medical officer revealed that Brampton's positivity rate has reached a staggering 22.4%. That means that 1 in every 5 COVID tests is coming back positive, Speaker. Dr. Lowe said that community members who come into contact with one another should, and I'll quote, just assume that they might have COVID, end quote. Speaker, the Premier let the pandemic completely go unchecked in Brampton. They failed to provide equitable distribution of vaccines to our community. They didn't protect essential workers with paid sick days. And now community members and frontline workers are now at more risk than ever. We have been providing the communities across the province of Ontario, all 34 public health units, with an equitable distribution of vaccines based on population, also based on risk. Peel region definitely has a higher level of risk. We certainly recognize that, as does Toronto. And that's why we have been expanding the solution for Brampton, particularly by taking 25% of all of the vaccines that are coming in the future, going to hotspots in the province of Ontario. There are 11 postal codes in Brampton that have been identified as hotspots, and extra vaccines will be going there. We also have a variety of distribution channels. ਕੈਨੇਡਾ ਦੇ ਵੈਕਸੀਨੇਸ਼ਨ ਟਾਸਕ ਫੋਰਸ ਦੇ ਮੁਖੀ ਮੇਜਰ ਜਨਰਲ ਡੈਨੀ ਫੋਰਟਿਨ ਨੇ ਦੱਸਿਆ ਕਿ 14 ਮਿਲੀਅਨ ਡੋਜ਼ਾਂ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਨੂੰ ਮੁਹੱਈਆ ਕਰਵਾਤੀਆਂ ਗਈਆਂ ਨੇ ਅਤੇ ਅਗਲੇ ਹਫ਼ਤੇ ਫਾਈਜ਼ਰ ਤੋਂ ਕੈਨੇਡਾ ਨੂੰ 1 ਮਿਲੀਅਨ ਹੋਰ ਡੋਜ਼ਾਂ ਅਤੇ ਮੋਡਰਨਾ ਦੀਆਂ 6,50,000 ਡੋਜ਼ਾਂ ਮਿਲਣਗੀਆਂ ਅਤੇ ਜੌਨਸਨ ਐਂਡ ਜੌਨਸਨ ਤੋਂ 26 ਅਪ੍ਰੈਲ ਨੂੰ 3 ਲੱਖ ਡੋਜ਼ਾਂ ਪ੍ਰਾਪਤ ਹੋਣਗੀਆਂ। ਮੇਜਰ ਜਨਰਲ ਅਨੁਸਾਰ ਫਾਈਜ਼ਰ ਤੋਂ ਮਈ ਵਿੱਚ 2 ਮਿਲੀਅਨ ਡੋਜ਼ਾਂ ਹਰ ਹਫ਼ਤੇ ਪ੍ਰਾਪਤ ਹੋਣਗੀਆਂ ਅਤੇ ਮੋਡਰਨਾ ਦੀ ਸਪਲਾਈ ਘੱਟ ਰਹੇਗੀ ਕਿਉਂਕਿ ਉਹ ਪ੍ਰੋਡਕਸ਼ਨ ਵਧਾਉਣ ਨੂੰ ਲੈ ਕੇ ਅਸਮਰਥ ਦਿਖਾਈ ਦੇ ਰਿਹਾ ਹੈ। To date, we have distributed almost 14 million doses of all authorized COVID-19 vaccines to provinces and territories. Earlier this week, we received 1 million doses of Pfizer-BioNTech, and the deliveries to provinces are now complete. We expect to receive 1 million doses of Pfizer-BioNTech next week to complete the shipments for the month of April. And for May, Pfizer-BioNTech has confirmed upcoming deliveries of over 2 million doses weekly. In June, we can expect to receive around 2.4 million doses per week, and this would bring the total expected of Pfizer-BioNTech doses to over 24 million for this quarter alone. Looking ahead, Pfizer-BioNTech has provided the expected deliveries until the end of June. This will provide provinces with additional flexibility and planning their vaccination campaign from these updated allocation tables. And this information has also been shared online, and I invite Canadians to look at Canada.ca COVID-19 vaccine websites for more information. As for Moderna, last week, the manufacturer indicated it faces ongoing challenges with ramping up production to meet intense global demand. ਬ੍ਰਿਟਿਸ਼ ਕੋਲੰਬੀਆ ਦੀ ਮੈਡੀਕਲ ਅਧਿਕਾਰੀ ਡਾਕਟਰ ਬੌਨੀ ਹੈਨਰੀ ਨੇ BC ਅੰਦਰ COVID-19 ਦੀ ਮੌਜੂਦਾ ਸਥਿਤੀ ਤੇ ਚਾਨਣਾ ਪਾਇਆ। ਉਹਨਾਂ ਦੱਸਿਆ ਕਿ ਬੀਤੇ ਦਿਨੀ BC ਅੰਦਰ 1000 ਕੇਸ ਰਿਪੋਰਟ ਕੀਤੇ ਗਏ ਨੇ। ਇਸ ਦੇ ਨਾਲ ਹੀ BC ਅੰਦਰ ਕੁੱਲ ਪੋਜ਼ਿਟਿਵ ਮਰੀਜ਼ਾਂ ਦੀ ਗਿਣਤੀ 1,22,757 ਹੋ ਗਈ ਹੈ। ਉਹਨਾਂ ਦੱਸਿਆ ਕਿ ਪ੍ਰੋਵਿੰਸ ਅੰਦਰ 502 ਮਰੀਜ਼ ਹਸਪਤਾਲਾਂ ਅੰਦਰ ਜ਼ੇਰ ਇਲਾਜ ਨੇ। So for today, we have 1,006 new cases diagnosed with COVID-19, bringing the total to 122,757 people who've been diagnosed with COVID-19 in British Columbia. That includes 241 people in the Vancouver coastal area, 600 people in the Fraser Health region, 37 people in the Vancouver Island Health region, 83 people in Interior Health, and 42 people in the Northern Health region. In addition, we've had 3 new cases in people who normally live outside of Canada. These are preliminary numbers, and as Minister Dix indicated, we'll be updating the numbers by the statement this afternoon, including active cases and people under public health monitoring. In addition, though, we have 502 people now in hospital across British Columbia,
and 161 people who are in critical care or ICU. There's one additional outbreak to report at Mount St. Mary in Island Health, and the additional outbreaks in, that leaves us with 5 active outbreaks in long-term care and assisted living and 7 acute care units. ਤੇ ਗੱਲ ਕਰੀਏ ਕੈਨੇਡਾ ਵਿੱਚ ਹੋਣ ਜਾ ਰਹੀ 6ਵੀਂ ਵਰਲਡ ਪੰਜਾਬੀ ਕਾਨਫਰੰਸ ਦੀ ਤਾਂ ਕੈਨੇਡਾ ਵਿੱਚ ਇਸ ਵਾਰ 6ਵੀਂ ਵਰਲਡ ਪੰਜਾਬੀ ਕਾਨਫਰੰਸ ਮਿਤੀ 25, 26 ਅਤੇ 27 ਜੂਨ ਨੂੰ ਬੜੇ ਉਤਸ਼ਾਹ ਨਾਲ ਮਨਾਈ ਜਾਏਗੀ, ਜਿਸ ਵਿੱਚ ਦੁਨੀਆ ਭਰ ਦੇ ਵਿਦਵਾਨ ਸ਼ਾਮਿਲ ਹੋਣਗੇ। ਪ੍ਰੋਫੈਸਰ ਡਾਕਟਰ ਨਿਆਜ਼ ਅਹਿਮਦ ਅਖਤਰ, ਵਾਈਸ ਚਾਂਸਲਰ ਪੰਜਾਬ ਯੂਨੀਵਰਸਿਟੀ ਲਾਹੌਰ ਸਮਾਗਮ ਦੇ ਮੁੱਖ ਮਹਿਮਾਨ ਹੋਣਗੇ। ਕਾਨਫਰੰਸ ਨੂੰ ਲੈ ਕੇ ਵਿਦਵਾਨਾਂ ਤੇ ਪ੍ਰਬੰਧਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। 45 ਵਿਦਵਾਨਾਂ ਨੂੰ ਭਾਰਤ, ਪਾਕਿਸਤਾਨ ਤੇ ਆਸਟ੍ਰੇਲੀਆ ਨੂੰ ਸੱਦਾ ਪੱਤਰ ਭੇਜੇ ਜਾ ਚੁੱਕੇ ਨੇ। ਕਾਨਫਰੰਸ ਦੇ ਸਰਪ੍ਰਸਤ ਡਾਕਟਰ ਦਲਜੀਤ ਸਿੰਘ ਸਾਬਕਾ ਵਾਈਸ ਚਾਂਸਲਰ ਨੇ। ਜਗਤ ਪੰਜਾਬੀ ਸਭਾ ਦੇ ਸਰਪ੍ਰਸਤ ਡਾਕਟਰ ਐਸ ਗਿੱਲ ਸਾਬਕਾ ਵਾਈਸ ਚਾਂਸਲਰ ਨੇ। ਕਾਨਫਰੰਸ ਦੇ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਕੰਗ ਨੇ ਦੱਸਿਆ ਕਿ ਓਨਟਾਰੀਓ ਫਰੈਂਡਸ ਕਲੱਬ ਵੱਲੋਂ ਅੱਜ ਤੱਕ ਕੈਨੇਡਾ ਵਿੱਚ 5 ਵਰਲਡ ਪੰਜਾਬੀ ਕਾਨਫਰੰਸ ਕਰਵਾਈਆਂ ਜਾ ਚੁੱਕੀਆਂ ਨੇ ਅਤੇ ਇਹ 6ਵੀਂ ਕਾਨਫਰੰਸ ਹੈ। ਇਸ ਦੇ ਨਾਲ ਹੀ ਜਗਤ ਪੰਜਾਬੀ ਸਭਾ ਦੇ ਪ੍ਰਧਾਨ ਸਰਦਾਰ ਦਲਬੀਰ ਸਿੰਘ ਕਤੂਰੀਆ ਨੇ ਦੱਸਿਆ ਕਿ ਦੁਨੀਆ ਵਿੱਚ ਹਰੇਕ ਵਿਅਕਤੀ ਤੇ ਸੰਸਥਾ ਜੋ ਪੰਜਾਬੀਅਤ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੇਗੀ ਨੂੰ ਸੰਸਥਾ ਵੱਲੋਂ ਸਹਿਯੋਗ ਦਿੱਤਾ ਜਾਏਗਾ। ਇਸ ਮੌਕੇ ਅਜੈ ਸਿੰਘ ਚੱਠਾ ਨੇ ਕਾਨਫਰੰਸ ਨੂੰ ਕਾਮਯਾਬ ਕਰਨ ਲਈ ਕੰਮ ਕਰ ਰਹੇ ਹਰ ਮੈਂਬਰ ਦਾ ਧੰਨਵਾਦ ਵੀ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਐਪਸਫੋਰਡ ਵੱਲੋਂ ਭਾਰਤੀ ਕਿਸਾਨਾਂ ਦੇ ਸੰਘਰਸ਼ ਦੀ ਹਮਾਇਤ ਕਰਦਿਆਂ ਇੱਕ ਮਤਾ ਪਾਸ ਕਰਕੇ ਭਾਰਤ ਦੀ ਮੋਦੀ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਪੂਰੇ ਭਾਰਤ ਵਿੱਚ MSP ਸਾਰੀਆਂ ਫਸਲਾਂ ਤੇ ਲਾਗੂ ਕੀਤੀ ਜਾਏ ਅਤੇ ਲੰਮੇ ਸਮੇਂ ਤੋਂ ਅੰਦੋਲਨ ਕਰ ਰਹੇ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਕੇ ਖੇਤੀ ਸੰਬੰਧੀ ਲਿਆਂਦੇ ਗਏ 3 ਕਾਨੂੰਨਾਂ ਨੂੰ ਤੁਰੰਤ ਰੱਦ ਕੀਤਾ ਜਾਏ। ਇਹ ਜਾਣਕਾਰੀ ਦਿੰਦਿਆਂ ਸਤਕਾਰ ਕਮੇਟੀ ਦੇ ਆਗੂ ਕੁਲਦੀਪ ਸਿੰਘ ਸੇਖੂ ਨੇ ਦੱਸਿਆ ਕਿ ਸਤਕਾਰ ਕਮੇਟੀ ਵੱਲੋਂ ਇਸ ਮਤੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਕਾਰਾਂ ਜੋ ਵੀ ਕਾਨੂੰਨ ਲਾਗੂ ਕਰਦੀਆਂ ਨੇ ਉਹ ਦੇਸ਼ ਦੇ ਲੋਕਾਂ ਦੇ ਹੱਕਾਂ ਉੱਪਰ ਡਾਕਾ ਮਾਰਨ ਲਈ ਸਗੋਂ ਆਪਣੇ ਨਾਗਰਿਕ ਦਾ ਜੀਵਨ ਬਿਹਤਰ ਬਣਾਉਣ ਲਈ ਬਣਾਉਂਦੀਆਂ ਨੇ। ਉਨ੍ਹਾਂ ਕਿਹਾ ਕਿ ਖੇਤੀ ਸੰਬੰਧੀ ਬਣਾਏ ਨਵੇਂ ਕਾਨੂੰਨ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਲਾਗੂ ਕੀਤੇ ਜਾ ਰਹੇ ਨੇ। ਸਰਕਾਰ ਇਹਨਾਂ ਨੂੰ ਰੱਦ ਕਰਕੇ ਦੇਸ਼ ਦੇ ਮਾਹੌਲ ਵਿੱਚ ਫੈਲ ਰਹੀ ਅਸ਼ਾਂਤੀ ਨੂੰ ਖਤਮ ਕਰੇ। ਸਤਕਾਰ ਕਮੇਟੀ ਵੱਲੋਂ ਸਰੀ, ਐਪਸਫੋਰਡ, ਡੈਲਟਾ, ਵੈਨਕੂਵਰ ਦੀਆਂ ਸਿਟੀ ਸੰਸਥਾਵਾਂ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਮਤੇ ਪਾਸ ਕਰਨ ਦੀ ਸ਼ਲਾਘਾ ਕੀਤੀ ਗਈ ਤੇ ਹੋਰਨਾਂ ਸੰਸਥਾਵਾਂ ਨੂੰ ਵੀ ਭਾਰਤੀ ਕਿਸਾਨਾਂ ਦੇ ਹੱਕ ਵਿੱਚ ਅੱਗੇ ਆਉਣ ਦੀ ਅਪੀਲ ਕੀਤੀ ਗਈ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਉਹਨਾਂ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੜ੍ਹਦੀਕਲਾ ਟਾਈਮ TV ਤੇ। ਧੰਨਵਾਦ।